चढ़दीकला टाइम टीवी नॉर्थ अमरीका देख रहे सारे दर्शकों का वर्ल्ड न्यूज़ ਦੇ ਵਿੱਚ स्वागत है। मैं ਹਾਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਟਵਿੱਟਰ ਨੇ ਭਾਰਤ 'ਚ ਕੋਵਿਡ-19 ਰਾਹਤ ਕੰਮਾਂ ਲਈ $1.5 ਕਰੋੜ ਦੀ ਦਿੱਤੀ ਮਦਦ। ਸੀਈਓ ਜੈਕ ਪੈਟਰਿਕ ਡੋਰਸੀ ਨੇ ਟਵੀਟ ਕਰ ਦਿੱਤੀ ਜਾਣਕਾਰੀ। ਅਮਰੀਕੀ ਸੰਸਦ ਨੇ ਭਾਰਤ ਨੂੰ ਹੋਰ ਮਦਦ ਮੁਹੱਈਆ ਕਰਵਾਉਣ ਲਈ ਬਾਈਡਨ ਨੂੰ ਕੀਤੀ ਅਪੀਲ। ਭਾਰਤ ਵਿੱਚ ਕੋਰੋਨਾ ਦੀ ਸਥਿਤੀ ਨੂੰ ਦੱਸਿਆ ਗੰਭੀਰ। ਭਾਰਤ 'ਚ ਆਕਸੀਜਨ ਇਲਾਜ ਵਿਵਸਥਾ ਤੇ ਟੀਕਿਆਂ ਦੀ ਬਹੁਤ ਲੋੜ ਹੈ। ਕੈਨੇਡਾ 'ਚ ਬਜ਼ੁਰਗ ਔਰਤ ਨਾਲ ਧੋਖਾਧੜੀ ਕਰਨ ਦੇ ਦੋਸ਼ 'ਚ 3 ਪੰਜਾਬੀ ਨੌਜਵਾਨ ਗ੍ਰਿਫਤਾਰ। ਕੈਨੇਡੀਅਨ ਰੈਵਨਿਊ ਅਧਿਕਾਰੀ ਬਣ $10,000 ਦੀ ਕੀਤੀ ਸੀ ਮੰਗ। ਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤ ਕੋਰੋਨਾ ਵਾਇਰਸ ਮਹਾਮਾਰੀ ਦੀ ਦੂਜੀ ਲਹਿਰ ਦਾ ਸਾਹਮਣਾ ਕਰ ਰਿਹਾ ਹੈ। ਸੋਸ਼ਲ ਮੀਡੀਆ ਕੰਪਨੀ ਟਵਿੱਟਰ ਨੇ ਭਾਰਤ ਵਿੱਚ ਕੋਵਿਡ-19 ਸੰਕਟ ਦਾ ਮੁਕਾਬਲਾ ਕਰਨ ਲਈ $1.5 ਕਰੋੜ ਦਿੱਤੇ ਨੇ। ਟਵਿੱਟਰ ਦੇ ਸੀਈਓ ਜੈਕ ਪੈਟਰਿਕ ਡੋਰਸੀ ਨੇ ਸੋਮਵਾਰ ਨੂੰ ਟਵੀਟ ਕੀਤਾ ਕਿ ਇਹ ਰਾਸ਼ੀ 3 ਗੈਰ ਸਰਕਾਰੀ ਸੰਗਠਨਾਂ केयर एंड इंडिया ਅਤੇ ਸੇਵਾ ਇੰਟਰਨੈਸ਼ਨਲ USA ਨੂੰ ਦਾਨ ਕੀਤੀ ਗਈ ਹੈ। ਕੋਵਿਡ-19 ਮਹਾਮਾਰੀ ਦੀ ਭਿਆਨਕ ਦੂਜੀ ਲਹਿਰ ਦਾ ਸਾਹਮਣਾ ਕਰ ਰਹੇ ਭਾਰਤ ਨੂੰ ਹੋਰ ਜ਼ਿਆਦਾ ਸਿੱਧੀ ਮਦਦ ਮੁਹੱਈਆ ਕਰਵਾਉਣ ਲਈ ਅਮਰੀਕੀ ਸਾਂਸਦ ਹੈਲੀ ਸਟੀਵਨਸ ਨੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੂੰ ਪੱਤਰ ਲਿਖ ਕੇ ਅਪੀਲ ਕੀਤੀ ਹੈ। ਸਟੀਵਨਸ ਨੇ ਪੱਤਰ ਵਿੱਚ ਲਿਖਿਆ ਹੈ ਕਿ ਬੀਤੇ ਹਫ਼ਤੇ ਭਾਰਤ ਵਿੱਚ ਕੋਰੋਨਾ ਵਾਇਰਸ ਦੇ ਰੋਜ਼ਾਨਾ 4 ਲੱਖ ਤੋਂ ਵੱਧ ਮਾਮਲੇ ਸਾਹਮਣੇ ਆਏ ਨੇ। 4 ਮਈ ਨੂੰ ਉੱਥੇ 3,786 ਪੀੜਤਾਂ ਦੀ ਮੌਤ ਹੋਈ ਹੈ ਅਤੇ ਮ੍ਰਿਤਕਾਂ ਦੀ ਕੁੱਲ ਗਿਣਤੀ 2,26,188 ਤੇ ਪਹੁੰਚ ਗਈ ਹੈ। ਮਾਮਲਿਆਂ ਵਿੱਚ ਤੇਜ਼ੀ ਨਾਲ ਹੋਏ ਵਾਧੇ ਕਾਰਨ ਭਾਰਤ ਦੀ ਸਿਹਤ ਪ੍ਰਣਾਲੀ ਤੇ ਬਹੁਤ ਹੀ ਪ੍ਰਭਾਵ ਪਿਆ ਹੈ। ਹਸਪਤਾਲ ਮਰੀਜ਼ਾਂ ਨਾਲ ਭਰੇ ਹੋਏ ਨੇ ਤੇ ਆਕਸੀਜਨ ਦੀ ਕਮੀ ਹੈ। ਹੈਲੀ ਨੇ ਆਪਣੀ ਅਪੀਲ ਵਿੱਚ ਕਿਹਾ ਕਿ ਭਾਰਤ ਨੂੰ ਆਕਸੀਜਨ ਇਲਾਜ ਵਿਵਸਥਾ ਤੇ ਟੀਕਿਆਂ ਦੀ ਬਹੁਤ ਲੋੜ ਹੈ। ਕੈਨੇਡਾ ਦੇ ਯੋਰਕ ਰੀਜਨਲ ਪੁਲਿਸ ਵੱਲੋਂ ਬੀਤੇ ਦਿਨ ਇੱਕ 80 ਸਾਲਾ ਬਜ਼ੁਰਗ ਔਰਤ ਨਾਲ ਕੈਨੇਡੀਅਨ ਰੈਵਨਿਊ ਅਧਿਕਾਰੀ ਬਣ ਕੇ ਠੱਗੀ ਮਾਰਨ ਦੇ ਦੋਸ਼ ਹੇਠ ਬਰੈਂਪਟਨ ਤੋਂ 3 ਪੰਜਾਬੀ ਨੌਜਵਾਨ ਗ੍ਰਿਫਤਾਰ ਤੇ ਚਾਰਜ ਕੀਤੇ ਗਏ ਨੇ। ਧੋਖਾਧੜੀ ਕਰਨ ਦੇ ਦੋਸ਼ 'ਚ ਚਾਰਜ ਹੋਣ ਵਾਲਿਆਂ ਨੇ ਬਰੈਂਪਟਨ ਤੋਂ ਤਰਨਵੀਰ ਸਿੰਘ, ਰਣਵੀਰ ਸਿੰਘ ਅਤੇ ਚਮਨਜੋਤ ਸਿੰਘ ਦੇ ਨਾਂ ਸ਼ਾਮਿਲ ਨੇ। ਇਹਨਾਂ ਤਿੰਨਾਂ ਦੋਸ਼ੀਆਂ ਵੱਲੋਂ ਇੱਕ 80 ਸਾਲਾ ਬਜ਼ੁਰਗ ਔਰਤ ਕੋਲੋਂ ਕੈਨੇਡੀਅਨ ਰੈਵਨਿਊ ਅਧਿਕਾਰੀ ਬਣ $10,000 ਬਰੈਂਪਟਨ ਦੇ ਇੱਕ ਐਡਰੈਸ ਤੇ ਭੇਜਣ ਦੀ ਮੰਗ ਕੀਤੀ ਗਈ ਸੀ ਤੇ ਡਾਲਰ ਨਾ ਦੇਣ ਤੇ ਗ੍ਰਿਫਤਾਰ ਕਰਨ ਦੀ ਧਮਕੀ ਵੀ ਦਿੱਤੀ ਗਈ ਸੀ। ਯੂਰਕ ਰੀਜਨਲ ਪੁਲਿਸ ਵੱਲੋਂ ਤਫਤੀਸ਼ ਕਰਨ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਭਾਰਤ ਵਿੱਚ ਕੋਵਿਡ-19 ਦੀ ਮਹਾਮਾਰੀ ਦੇ ਵੱਧ ਰਹੇ ਪ੍ਰਭਾਵ ਨੂੰ ਲੈ ਕੇ ਭਾਰਤ ਦੇ ਜੰਪਾਲ ਇੰਡੋ ਅਮਰੀਕਨ ਭਾਈਚਾਰੇ ਦੇ ਲੋਕ ਚਿੰਤਤ ਨੇ ਅਤੇ ਉਹ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ ਜਿਸ ਨਾਲ ਉਹ ਇਸ ਲੋੜ ਵੇਲੇ ਭਾਰਤ ਦੀ ਮਦਦ ਕਰ ਸਕਣ। ਦੁਨੀਆ ਦੇ 127 ਮੁਲਕਾਂ ਵਿੱਚ ਕੰਮ ਕਰ ਰਹੀ ਸੰਸਥਾ ਫਰੈਂਡਸ ਫॉर ਗੁੱਡ ਹੈਲਥ ਵੱਲੋਂ ਅਮਰੀਕਾ ਵਿੱਚ ਕੰਮ ਕਰ ਰਹੀਆਂ ਵੱਖ-ਵੱਖ ਸੰਸਥਾਵਾਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਹਿਕਸਵਿਲ ਦੇ ਗੁਰੂ ਘਰ ਗੁਰੂ ਨਾਨਕ ਦਰਬਾਰ ਦੇ ਬਾਹਰ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸੰਸਥਾਵਾਂ, ਅਮਰੀਕੀ ਵਿਭਾਗਾਂ ਤੇ ਰਾਜਨੀਤਿਕ ਹਸਤੀਆਂ ਨੇ ਸ਼ਿਰਕਤ ਕੀਤੀ ਅਤੇ ਔਖੀ ਘੜੀ ਵਿੱਚ ਭਾਰਤ ਦੀ ਮਦਦ ਕਰਨ ਲਈ ਵਚਨ ਦਿੱਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਦੇਖਦੇ ਹਾਂ ਇੱਕ ਸਪੈਸ਼ਲ ਰਿਪੋਰਟ। ਫਰੈਂਡਸ ਫॉर ਗੁੱਡ ਹੈਲਥ ਦੇ ਫਾਊਂਡਰ ਚੇਅਰਮੈਨ ਬੋਬੀ ਕੁਮਾਰ ਕਲੋਟੀ ਵੱਲੋਂ ਅਮਰੀਕਾ ਵਿੱਚ ਕੰਮ ਕਰ ਰਹੀਆਂ ਵੱਖ-ਵੱਖ ਸੰਸਥਾਵਾਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਹਿਕਸਵਿਲ ਦੇ ਗੁਰੂ ਘਰ ਗੁਰੂ ਨਾਨਕ ਦਰਬਾਰ ਦੇ ਬਾਹਰ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸੰਸਥਾਵਾਂ, ਅਮਰੀਕੀ ਵਿਭਾਗਾਂ ਤੇ ਰਾਜਨੀਤਿਕ ਹਸਤੀਆਂ ਨੇ ਸ਼ਿਰਕਤ ਕੀਤੀ। ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਧਾਰਮਿਕ ਅਰਦਾਸ ਬੇਨਤੀ ਨਾਲ ਕੀਤੀ ਗਈ, ਜਿਸ ਵਿੱਚ ਸਿੱਖ ਧਰਮ ਦੇ ਗ੍ਰੰਥੀ, ਹਿੰਦੂ ਪੰਡਿਤ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਵੱਲੋਂ ਅਰਦਾਸ ਬੇਨਤੀ ਕੀਤੀ ਗਈ ਤੇ ਬਾਅਦ ਵਿੱਚ ਨਸਾਊ ਕੰਟਰੀ ਲੈਜਿਸਲੇਚਰ ਪ੍ਰੈਸੀਡਿੰਗ ਆਫੀਸਰ ਰਿਚਰਡ ਨੈਕਲੇਲੋ ਵੱਲੋਂ ਖਾਸ ਤੌਰ ਤੇ ਲੋੜ ਵੇਲੇ ਮਦਦ ਦੀ ਗੱਲ ਆਖੀ ਗਈ। ਇਸ ਮੌਕੇ ਚੜ੍ਹਦੀਕਲਾ ਟਾਈਮ ਟੀਵੀ ਦੇ ਨਾਰਥ ਅਮਰੀਕਾ ਦੇ ਬਿਊਰੋ ਚੀਫ ਮਨੀਸ਼ ਬਿਆਲਾ ਵੱਲੋਂ ਵੱਖ-ਵੱਖ ਮੌਜੂਦ ਹਸਤੀਆਂ ਨਾਲ ਗੱਲਬਾਤ ਵੀ ਕੀਤੀ ਗਈ। Since we were at the height of pandemic here in the New York area, and we were hit hardest in our country and probably the world at the time. So we are uniquely aware of how cruel and insidious this disease is. And as we begin to emerge from the pandemic, what we are witnessing now in India is an unbelievable, heartbreaking tragedy. The suffering is just unimaginable. But some things that we can sympathize with: overflowing hospitals, mortuaries that are overflowing. It's just staggering. We know that we must do something. We must act to help our brothers and sisters in India. Nassau is extremely proud of our South Asian community. It is a community that's compassionate, a strong community, but most of all, it's blessed with strong, great leaders in all fields of occupations, from government to medicine to business, and many of those leaders are here today. So we, along as governmental officials, along with our legislators and all the leaders here today, pledge our commitment to do what we can to gather the resources that are needed in India
PPE, oxygen for the medical know-how. We must get this done. We must make a difference, and together I know that we can help our brothers and sisters in India and relieve them of this terrible tragedy. So God bless all of you, and thank you for gathering today. मैं ਤਾਂ ਇਹ ਕਹਾਂਗਾ ਕਿ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਅੱਜ ਯੂਨਾਈਟਿਡ ਅਸੀਂ ਸਾਰੇ ਇੱਥੇ ਇਕੱਠੇ ਹੋਏ ਬੌਬੀ ਕੁਮਾਰ ਕਲੋਟੀ ਦੇ ਸੱਦੇ ਤੇ ਸਾਰੀਆਂ ਆਰਗੇਨਾਈਜੇਸ਼ਨ ਸਾਰੀ ਕਮਿਊਨਿਟੀ ਪਰ ਮਾੜੇ ਵਕਤ ਵਾਸਤੇ ਮਾੜਾ ਵਕਤ ਜੋ ਇੰਡੀਆ ਚੱਲ ਰਿਹਾ ਜੋ ਕਿ ਇੰਨਾ ਦਰਦਨਾਕ ਹੈ ਅਸੀਂ ਜੋ ਪੜ੍ਹਦੇ ਹਾਂ ਉਹ ਤੋਂ ਕਿਤੇ ਕਈ ਗੁਣਾ ਜ਼ਿਆਦਾ ਉੱਥੇ ਕਰੋਨਾ ਦੇ ਕੇਸ ਆ ਰਹੇ ਨੇ ਕਈ ਗੁਣਾ ਜ਼ਿਆਦਾ ਮੌਤਾਂ ਹੋ ਰਹੀਆਂ ਦਿਲ ਹਿਲ ਜਾਂਦਾ ਹੈ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਸਾਰੇ ਵੱਧ ਚੜ੍ਹ ਕੇ ਹਿੱਸਾ ਲਈਏ ਜੋ ਵੀ ਮਦਦ ਅਸੀਂ ਕਰ ਸਕਦੇ ਹਾਂ ਚਾਹੇ ਅਸੀਂ ਡਾਲਰ ਦੀ ਕਰ ਸਕਦੇ ਹਾਂ ਚਾਹੇ ਅਸੀਂ ਸਮਾਨ ਭੇਜ ਸਕਦੇ ਹਾਂ ਚਾਹੇ ਅਸੀਂ ਕਾਲ ਕਰਕੇ ਉੱਥੇ ਲੋਕਾਂ ਨੂੰ ਇੱਕ ਸੰਤਾਵਨਾ ਦੇ ਸਕਦੇ ਹਾਂ ਕਿ ਬਈ ਅਸੀਂ ਤੁਹਾਡੇ ਨਾਲ ਹਾਂ ਸਾਨੂੰ ਤੌਰ ਤੇ ਪ੍ਰਾਰਥਨਾ ਅਰਦਾਸ ਕਰਨੀ ਚਾਹੀਦੀ ਹੈ ਕਿ ਬਈ ਹੇ ਸੱਚੇ ਪਾਤਸ਼ਾਹ ਹੇ ਵਾਹਿਗੁਰੂ ਹੇ ਰੱਬਾ ਸਾਰਿਆਂ ਦਾ ਭਲਾ ਕਰ ਸਰਬੱਤ ਦਾ ਭਲਾ ਕਰ ਤੇ ਮੈਂ ਇਹ ਕਹਾਂਗਾ ਕਿ ਆਓ ਸਾਰੇ ਮਿਲ ਕੇ ਜਿਵੇਂ ਕਿ ਅੱਜ ਇਕੱਠੇ ਹੋਏ ਹਾਂ ਕਮਿਊਨਿਟੀ ਸਾਰੀ ਕਮਿਊਨਿਟੀਜ਼ ਇਕੱਠੇ ਹੋਈਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੇਰੇ ਨਾਲ ਨੇ ਇਸ ਵੇਲੇ ਡਾਕਟਰ ਬੌਬੀ ਕੁਮਾਰ ਕਲੋਟੀ ਜੀ ਫਰੈਂਡਸ ਫॉर ਗੁੱਡ ਹੈਲਥ ਤੇ ਇਹ ਜਿਹੜੇ ਨੇ ਕਰਤਾ ਧਰਤਾ ਨੇ ਚੇਅਰਮੈਨ ਨੇ ਅਤੇ ਦੁਨੀਆ ਭਰ ਦੇ ਵਿੱਚ ਤਕਰੀਬਨ 127 ਮੁਲਕਾਂ ਦੇ ਵਿੱਚ ਇਹਨਾਂ ਦੀ ਸੰਸਥਾ ਜਿਹੜੀ ਹੈ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੀ ਹੈ ਬੌਬੀ ਜੀ ਅੱਜ ਇੱਕ ਕਿਹਾ ਜਾਂਦਾ ਇੱਕ ਕਹਾਵਤ ਦਿੱਤੀ ਜਾਂਦੀ ਹੈ ਕਿ ਇੱਜ਼ਤ ਮਿਲਦੀ ਨਹੀਂ ਹੈ ਇੱਜ਼ਤ ਕਮਾਈ ਜਾਂਦੀ ਹੈ ਸਾਡੇ ਭਾਈਚਾਰੇ ਨੇ ਜਿਸ ਤਰੀਕੇ ਨਾਲ ਅਮਰੀਕਾ ਦੇ ਵਿੱਚ ਇੱਜ਼ਤ ਕਮਾਈ ਹੈ ਸਪੈਸ਼ਲੀ ਕੋਵਿਡ-19 ਦੇ ਵਿੱਚ ਮਾਰਚ 2020 ਤੋਂ ਕੰਮ ਜਿਸ ਤਰੀਕੇ ਨਾਲ ਕੀਤਾ ਹੈ ਅੱਜ ਉਹਨੇ ਮਜਬੂਰ ਕਰ ਦਿੱਤਾ ਕਿ ਇੱਥੋਂ ਦੇ ਇਲੈਕਸ਼ਨ ਪੋਲੀਟੀਸ਼ੀਅਨਸ ਜਿਹੜੇ ਹੈਗੇ ਨੇ ਇਲੈਕਟਡ ਅਫੀਸ਼ੀਅਲਸ ਨੇ ਸਾਰੇ ਇਕੱਠੇ ਹੋ ਕੇ ਤੁਹਾਡੀ ਮਦਦ ਤੁਹਾਡੇ ਇੱਕ ਆਵਾਜ਼ ਦੇ ਵਿੱਚ ਇਕੱਠੇ ਹੋਏ ਨੇ ਤੇ ਤੁਹਾਨੂੰ ਉਹਨਾਂ ਨੇ ਅੱਜ ਵਚਨ ਦਿੱਤਾ ਹੈ ਕਿ ਬੌਬੀ ਜੀ ਜਿਸ ਤਰੀਕੇ ਨਾਲ ਵੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ ਅਸੀਂ ਤੁਹਾਡੀ ਮਦਦ ਦੇ ਵਿੱਚ ਯੋਗਦਾਨ ਪਾਵਾਂਗੇ ਅਸੀਂ ਸਾਥ ਦੇਵਾਂਗੇ ਕੀ ਕਹੋਗੇ First of all, I want to say thank you to all the media who came out and all the president of each organizations throughout the state of New York. The theme was United We Stand, United We Work, United We Care, United We Serve, and they shown their leadership being together. I have my friend Jagdish Shivani ji also just joining me right now. As you know, is a good thing like everybody come together और सारे बंदे इकट्ठे सारी ऑर्गेनाइजेशनां दे लीडर इकट्ठे हो गए और सानू एक साझा मैसेज असी प्रैस कॉन्फ्रेंस थ्रू अपने जिन्ने भी इंडियन भरा भैन इत्थे यूएस च वसदे हैगे आ उन्हां नू असी रिक्वेस्ट कीती है ताकि उन्हां नू वो जागरूक होण और अपने भैन भरा जिहड़े इंडिया दे विच आ साडी मदरलैंड आ उन्हां नू साडी हुण जरूरत है ते दे रियली नीड ए बैट वी सानू साडा फर्ज बनदा आपदे पिछे आपदे भैन भरावां नू आपदे मां प्यो नू अपने रिश्तेदारां नू सारियां दी हैल्प करनी और मैं सारे अपने भैन भरावां नू अपनी यूएस कम्यूनिटी इंडियन कम्यूनिटी साउथ एशियन कम्यूनिटी दे सारे भैन भरावां नू असीं पुरजोर यानी कि साडी रिक्वेस्ट है कि वी विल हेल्प आवर इंडियन ब्रदर्स एंड सिस्टर बैक होम इन इंडिया सो प्लीज डू एवरीबॉडी स्पेयर $1 $5 $10 डू whatever you can do it don't think just do it thank you ਐਡਮਿੰਟਨ ਦੀ ਸ਼ੇਰਵੁੱਡ ਪਾਰਕ ਵਿਖੇ ਲੰਘੇ ਸ਼ੁੱਕਰਵਾਰ ਹੋਏ ਗੋਲੀकांड ਵਿੱਚ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਪੱਠਲਾਂ ਦਾ ਨੌਜਵਾਨ ਹਰਮਨਜੋਤ ਸਿੰਘ ਪੱਠਲ ਸ਼ਿਕਾਰ ਬਣਿਆ ਹੈ ਜਿੱਥੇ ਇੱਕ ਪੰਜਾਬੀ ਜੋੜੇ ਦੀਆਂ ਘਰੇਲੂ ਲੜਾਈਆਂ ਦਾ ਖਮਿਆਜ਼ਾ ਇਸ ਨੌਜਵਾਨ ਨੂੰ ਭੁਗਤਣਾ ਪਿਆ ਹੈ ਐਡਮਿੰਟਨ ਦੇ ਗਮਦੂਰ ਬਰਾੜ ਦਾ ਆਪਣੀ ਪਤਨੀ ਦੇ ਨਾਲ ਝਗੜਾ ਚੱਲ ਰਿਹਾ ਸੀ ਤੇ ਇਸੇ ਸਿਲਸਿਲੇ ਵਿੱਚ ਲੰਘੇ ਸ਼ੁੱਕਰਵਾਰ ਨੂੰ ਗਮਦੂਰ ਬਰਾੜ ਇੱਕ ਪਤਨੀ ਦੇ ਨਾਲ ਰਿਸ਼ਤੇਦਾਰ ਹਰਮਨਜੋਤ ਸਿੰਘ ਨੂੰ ਕਾਲ ਕਰਕੇ ਮਦਦ ਲਈ ਬੁਲਾਇਆ ਪਰ ਬਾਅਦ ਵਿੱਚ ਗਮਦੂਰ ਬਰਾੜ ਵੱਲੋਂ ਪੁਲਿਸ ਮੁਤਾਬਕ ਕੀਤੀ ਗਈ ਗੋਲੀਬਾਰੀ ਵਿੱਚ ਹਰਮਨਜੋਤ ਸਿੰਘ ਦੀ ਮੌਤ ਹੋ ਗਈ ਤੇ ਗਮਦੂਰ ਬਰਾੜ ਦੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ ਹਰਮਨਜੋਤ ਸਿੰਘ ਪੱਠਲ 1.5 ਸਾਲ ਪਹਿਲਾਂ ਪੜ੍ਹਾਈ ਕਰਨ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਸੁਪਨੇ ਲੈ ਕੇ ਕੈਨੇਡਾ ਆਇਆ ਸੀ ਤੇ ਪਰਿਵਾਰ ਵੱਲੋਂ ਪੁੱਤ ਨੂੰ ਇੱਕ ਬਿਹਤਰ ਜ਼ਿੰਦਗੀ ਜਿਉਣ ਲਈ ਕੈਨੇਡਾ ਭੇਜਿਆ ਗਿਆ ਸੀ ਸ਼ੱਕੀ ਦੋਸ਼ੀ ਗਮਦੂਰ ਬਰਾੜ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹਮਲਾਵਰ ਐਡਮਿੰਟਨ ਵਿਖੇ ਫੁਨਲ ਹੋਮ ਦਾ ਮਾਲਕ ਦੱਸਿਆ ਜਾ ਰਿਹਾ ਇਸ ਵਾਰਦਾਤ ਨੇ ਜਿੱਥੇ ਪ੍ਰਵਾਸੀ ਪੰਜਾਬੀ ਭਾਈਚਾਰੇ ਵਿੱਚ ਦੁੱਖ ਦੀ ਲਹਿਰ ਹੈ ਤਾਂ ਉੱਥੇ ਹੀ ਪਰਿਵਾਰ ਦਾ ਵੀ ਕਾਫੀ ਬੁਰਾ ਹਾਲ ਹੈ ਤੇ ਮਾਪਿਆਂ ਦਾ ਦੁਖੜਾ ਵੇਖ ਹਰ ਇੱਕ ਦਾ ਦਿਲ ਪਸੀਜ ਰਿਹਾ ਹੈ ਮੇਰਾ ਬੇਟਾ 2 ਸਾਲ ਪਹਿਲਾਂ ਸਟੱਡੀ ਕਰਨ ਲਈ ਕੈਨੇਡਾ ਗਿਆ ਸੀ ਮੇਰੇ ਚੰਗੇ ਭਵਿੱਖ ਦੇ ਲਈ ਕੈਨੇਡਾ ਸਟੱਡੀ ਕਰਨ ਦੇ ਲਈ ਭੇਜਿਆ ਸੀ ਕੈਨੇਡਾ 2 ਸਾਲ ਪਹਿਲਾਂ
ਸਟੱਡੀ ਵੀਜ਼ੇ ਤੇ ਗਿਆ ਸੀਗਾ ਤੇ ਐਡਮਿੰਟਨ ਕੈਨੇਡਾ ਦੇ ਐਡਮਿੰਟਨ ਸ਼ਹਿਰ ਦੇ ਵਿੱਚ ਗਿਆ ਸੀਗਾ ਪੜ੍ਹਨ ਦੇ ਲਈ, ਚੰਗੇ ਭਵਿੱਖ ਦੇ ਲਈ। ਗੱਲਬਾਤ ਉਹਦੀ ਮੇਰੀ ਡੇਲੀ ਹੁੰਦੀ ਰਹਿੰਦੀ ਸੀ। ਬਹੁਤ ਇਕਲੌਤਾ ਬੇਟਾ ਸੀ ਮੇਰਾ, ਜੋ ਮੇਰੇ ਢਿੱਡ ਨੂੰ ਅੱਜ ਅੱਗ ਲੱਗੀ ਹੋਈ ਹੈ। ਮੈਂ ਚਾਹੁੰਦੀ ਹਾਂ ਕਿਸੇ ਦੇ ਵੀ ਨਾ ਲੱਗੀ ਜਾਵੇ। ਉਹ ਮੇਰੇ ਰਿਸ਼ਤੇਦਾਰਾਂ ਦੇ ਕੋਲ ਹੀ ਗਿਆ ਸੀਗਾ, ਉੱਥੇ ਆਪਣੀ ਮਾਸੀ ਦੀ ਹੈਲਪ ਕਰਨ ਦਿੱਤਾ ਸੀ ਜਿਸ ਟਾਈਮ ਉਹਦੇ ਨਾਲ ਇਹ ਘਟਨਾ ਵਾਪਰੀ ਹੈਗੀ। ਉਹ ਮਾਸੀ ਭਾਣਜਾ ਗੱਡੀ ਦੇ ਵਿੱਚ ਜਾ ਰਹੇ ਸੀਗੇ। ਜੋ ਉਹਦਾ ਰਿਸ਼ਤੇਦਾਰੀ ਦੇ ਵਿੱਚ ਮੈਂ ਮਾਸੜ ਨਹੀਂ ਕਹੂੰਗੀ, ਹੁਣ ਤਾਂ ਉਹ ਜਿੰਨਾ ਇੱਕ ਤਰ੍ਹਾਂ ਦਾ ਮੇਰੇ ਲਈ, ਜਿਹਨੇ ਮੇਰੇ ਪੁੱਤ ਦਾ ਕਤਲ ਕੀਤਾ। ਉਹ ਬਹੁਤ ਹੀ ਧਨਾੜ ਬੰਦਾ ਹੈ ਜਿਹੜਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਂ ਨਹੀਂ ਚਾਹੁੰਦੀ ਵੀ ਉਹਨੂੰ ਸਜ਼ਾ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ ਔਰ ਇਨਸਾਫ ਮੈਨੂੰ ਮਿਲਣਾ ਚਾਹੀਦਾ। ਮੈਂ ਕੈਨੇਡਾ ਸਰਕਾਰ ਤੋਂ ਔਰ ਕੈਨੇਡਾ ਸਰਕਾਰ ਦੇ ਵਿੱਚ ਜੋ ਐਡਮਿੰਟਨ ਭਾਈਚਾਰਾ ਹੈ ਉਹਦੇ ਕੋਲੋਂ ਹੱਥ ਬੰਨ੍ਹ ਕੇ ਮੇਰੀ ਇਹੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਮੈਨੂੰ ਇਨਸਾਫ ਦਿਵਾਉਣ। ਕੈਨੇਡਾ ਸਰਕਾਰ ਵੀ ਮੈਨੂੰ ਇਨਸਾਫ ਦਿਵਾਵੇ ਵੱਧ ਤੋਂ ਵੱਧ, ਤੇ ਐਡਮਿੰਟਨ ਵਿੱਚ ਵੱਸਦਾ ਪੰਜਾਬੀ ਭਾਈਚਾਰਾ ਵੀ ਮੇਰੀ ਵੱਧ ਤੋਂ ਵੱਧ ਮਦਦ ਕਰੇ। ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਸਨੇ ਬੜੀ ਬੇਰਹਿਮੀ ਨਾਲ ਮੇਰੇ ਪੁੱਤਰ ਦਾ ਕਤਲ ਕੀਤਾ ਹੈ। ਕੌਮਾਂਤਰੀ ਮਾਂ ਦਿਵਸ ਮੌਕੇ ਜਿੱਥੇ ਦੁਨੀਆ ਭਰ ਦੀਆਂ ਮਾਵਾਂ ਨੂੰ ਸਲਾਮਾਂ ਕੀਤੀਆਂ ਗਈਆਂ, ਹਰ ਕਿਸੇ ਨੇ ਆਪਣੀ ਮਾਂ ਨੂੰ ਇਸ ਦਿਨ ਦੀ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਉੱਥੇ ਹੀ ਬਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਨੇ ਸਮਾਜ ਪ੍ਰਤੀ ਮਾਵਾਂ ਦੇ ਯੋਗਦਾਨ ਦਾ ਜ਼ਿਕਰ ਕੀਤਾ ਤੇ ਸਾਰੀਆਂ ਮਾਵਾਂ ਨੂੰ ਇਸ ਦੀ ਵਧਾਈ ਦਿੱਤੀ। Honorable member for Brampton South. Mr. Speaker, as Mother's Day is this Sunday, I want to highlight the contribution that mothers make every day. Although they often go without credit, mothers are the real heroes. Mr. Speaker, a mother can take the place of all others, but nobody can take a mother's place. I want to thank my own mother who taught me the value of helping those in need. She is fighting a battle against cancer. Her strength inspires me. I know how much you are going through, Mom. I'm here because of your values, resilience, and strength, which only a mother could teach. My message to all mothers is to take care of yourself. We are often too busy taking care of our children, parents, and families, but often forgot about our own health, including mental health. You deserve to take care of yourself. Happy Mother's Day to all of you. ਮੈਨੀਟੋਬਾ ਦੇ ਸਿੱਖਿਆ ਮੰਤਰੀ ਕਲਿਫ ਕੁਲੀਨ ਨੇ ਐਲਾਨ ਕੀਤਾ ਕਿ 12 ਤੋਂ 30 ਮਈ ਤੱਕ ਵਿਨੀਪੈਗ ਤੇ ਬ੍ਰੈਂਡਨ ਦੇ ਸਾਰੇ ਸਕੂਲ ਤੇ ਕਿੰਡਰਗਾਰਟਨਾਂ 'ਚ ਰਿਮੋਟ ਲਰਨਿੰਗ ਦੇ ਜ਼ਰੀਏ ਪੜ੍ਹਾਈ ਕਰਵਾਈ ਜਾਵੇਗੀ। ਇਹ ਐਲਾਨ ਉਸ ਵੇਲੇ ਕੀਤਾ ਗਿਆ ਜਦੋਂ ਕਰੋਨਾ ਦੇ ਵੱਧ ਰਹੇ ਕੇਸਾਂ ਦੇ ਵਿਚਾਲੇ ਮੈਨੀਟੋਬਾ ਅੰਦਰ ਪਾਬੰਦੀਆਂ 'ਚ ਵਾਧਾ ਕੀਤਾ ਗਿਆ। Minister of Education for the province of Manitoba. Joining me today is Brent Rusin. He is our Chief Provincial Public Health Officer. Before we begin today, I do want to acknowledge it is Mother's Day, and I know many of us wanted to spend our Mother's Day in different locations under better circumstances. The reality is we've got challenges before us here in Manitoba, but I do want to take this time to say hello to all the mothers out there. I hope you're enjoying your day under whatever circumstances you find yourself. It's been an interesting and challenging 15 months for sure, and as we go through our second Mother's Day under the pandemic, I just want to say hello to all the mums out there on this very special day, and we appreciate everything you do for us day in and day out. ਭਾਰਤ ਵਿੱਚ ਕਰੋਨਾ ਕਾਲ ਦੌਰਾਨ ਆਕਸੀਜਨ ਦੀ ਕਮੀ ਕਾਰਨ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਉਸ ਦੇ ਕਾਰਨ ਵਿਦੇਸ਼ਾਂ ਤੋਂ ਵੱਡੀ ਪੱਧਰ ਮਦਦ ਭਾਰਤ ਨੂੰ ਭੇਜੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਆਕਸੀਜਨ ਕੰਸੈਂਟਰੇਟਰਸ ਮੁਹੱਈਆ ਕਰਵਾਏ। ਕੈਨੇਡਾ ਦੀ ਸੰਸਥਾ ਕੇਅਰ ਫੋਰ ਕੋਜ਼ ਵੱਲੋਂ ਵੀ ਭਾਰਤ ਦੀ ਮਦਦ ਕਰਨ ਲਈ ਉਪਰਾਲੇ ਸ਼ੁਰੂ ਕੀਤੇ ਗਏ ਨੇ, ਜਿਸ ਦੀ ਜਾਣਕਾਰੀ ਸੰਸਥਾ ਦੇ ਆਗੂ ਗੁਰਪ੍ਰੀਤ ਸਿੰਘ ਪੱਡਾ ਨੇ ਦਿੱਤੀ ਹੈ। ਬੇਸਿਕਲੀ ਸਾਡਾ ਮੇਨ ਮਕਸਦ ਹੈਗਾ ਇੰਡੀਆ ਦੇ ਵਿੱਚ ਜਿਹੜੀ ਸਾਰਿਆਂ ਨੂੰ ਪਤਾ ਵੀ ਪ੍ਰੋਬਲਮ ਚੱਲ ਰਹੀ ਆ ਆਕਸੀਜਨ ਦੀ। ਅਸੀਂ ਭੇਜ ਰਹੇ ਹਾਂ ਜੀ ਆਕਸੀਜਨ ਕਨਸੈਂਟਰੇਟਰ ਮਸ਼ੀਨਸ ਇੰਡੀਆ ਨੂੰ। 200 ਮਸ਼ੀਨ ਦੀ ਸਾਡੀ ਟਾਰਗੇਟ ਆ ਬਾਏ ਮਈ 20th, ਤਾਂ ਉਸ ਤੋਂ ਬਾਅਦ ਮਤਲਬ ਨੈਕਸਟ ਟਾਰਗੇਟ ਇਜ਼ ਫॉर 1000 ਮਸ਼ੀਨਸ। ਕਿਵੇਂ ਫੰਡਰੇਜ਼ਰ ਪੂਰਾ ਕਰੋਗੇ ਤੁਸੀਂ? ਬੇਸਿਕਲੀ ਅਸੀਂ ਫੰਡਸ ਇਕੱਠੇ ਕਰ ਰਹੇ ਹਾਂ ਜੀ। ਜਿਹੜੀਆਂ ਅਸੀਂ 200 ਮਸ਼ੀਨਾਂ ਆ ਉਹ ਟਾਈਵਾਨ ਤੋਂ ਅਸੀਂ ਆਲਰੇਡੀ ਆਰਡਰ ਕਰਤੀਆਂ। ਦੇ ਵਿਲ ਬੀ ਸ਼ਿਪਡ ਆਊਟ ਦਿਸ ਵੀਕ, and by May 20th they should arrive in Delhi, and we have a few different locations ਜਿੱਥੇ ਅਸੀਂ ਉਹ distribute ਕਰਨੀਆਂ ਮਸ਼ੀਨਾਂ already. ਜੀ ਉਹ ਲੋਕੇਸ਼ਨਸ ਦੇ ਨਾਮ ਦੱਸ ਸਕਦੇ ਹੋ ਤੁਸੀਂ? ਹਾਂਜੀ, it's different like schools ਜਾਂ ਜਿਹੜੇ ਕੋਵਿਡ ਅਸੈਸਮੈਂਟ ਸੈਂਟਰਸ ਬਣੇ ਆ, schools, ਗੁਰਦੁਆਰਾ ਸਾਹਿਬ, ਆਪਣੇ ਮੰਦਿਰਸ, mosques, so any religious places
anywhere ਜਿੱਥੇ ਉਹਨਾਂ ਨੇ ਲਾਈਕ ਮਤਲਬ ਬੈੱਡ ਲਾਏ ਆ ਤਾਂ ਬੈਡਸ ਮਤਲਬ ਬਹੁਤ ਜਗ੍ਹਾ ਤੇ ਲੱਗੇ ਆ ਇੰਡੀਆ ਦੇ ਵਿੱਚ in terms of temples and mosques, but there's a shortage of oxygen tanks and shortage of oxygen concentrators. So ਉਹ ਅਸੀਂ ਮਤਲਬ ਜਿਹੜੀ shortage ਆ ਉਹ ਪੂਰੀ ਕਰਨੀ ਚਾਹੁੰਦੇ ਆ। ਅਮਰੀਕਾ ਦੇ ਰਾਸ਼ਟਰਪਤੀ ਜੋਏ ਬਾਈਡਨ ਨੇ ਕੌਮਾਂਤਰੀ ਮਾਂ ਦਿਵਸ ਮੌਕੇ ਵਧਾਈ ਦਿੰਦੇ ਆਪਣੀ ਮਾਂ ਨੂੰ ਯਾਦ ਕੀਤਾ। ਆਪਣੀ ਮਾਂ ਨਾਲ ਬਿਤਾਏ ਪਲ ਸਾਂਝੇ ਕਰਦਿਆਂ ਬਾਈਡਨ ਭਾਵੁਕ ਨਜ਼ਰ ਆਏ। ਉਹਨਾਂ ਕਿਹਾ ਕਿ ਮੇਰੀ ਮਾਂ ਨੇ ਮੇਰੀ ਸਫਲਤਾ ਤੇ ਹਮੇਸ਼ਾ ਮਾਣ ਮਹਿਸੂਸ ਕੀਤਾ ਤੇ ਹਮੇਸ਼ਾ ਮੈਨੂੰ ਦੁਆਵਾਂ ਦਿੱਤੀਆਂ। Mom was always about honor, about responsibility. She used to say, you know, Joey, the greatest virtue of all is courage. Because without courage, you couldn't love with abandon. She'd talk about how that, you know, she enjoyed bravery resides in every heart, but someday it'll be summoned. Be ready. Every time I look at this picture of my mom, she was, I think, 92 years old, and this was at Grant Park out in Chicago the night that we were about to be announced as the President and Vice President of the United States. And we're backstage, and they said, now the President and Vice President of the United States of America. And my mom had my hand. She reached out and looked at the look on Barack's face, and she grabbed his hand and said, come on, honey, it's going to be okay. It's going to be okay. That was my mom. The great benefit I had was all of my children got to know my mom really, really well. And even my grandchildren got to know my mom. An incredible lady. She was the quintessential lady. ਨਿਆਗਰਾ ਫਾਲ ਦੇ ਮੇਅਰ ਜਿਮ ਦਿਓਡਾਡੀ ਦਾ ਕਹਿਣਾ ਹੈ ਕਿ ਇਹ ਹੁਣ ਸਮਾਂ ਆ ਗਿਆ ਜਦੋਂ ਫੈਡਰਲ ਸਰਕਾਰ ਨੂੰ USA ਤੇ ਕੈਨੇਡਾ ਦੇ ਬਾਰਡਰ ਖੋਲਣ ਬਾਰੇ ਸੋਚਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਾਰੇ ਬਾਰਡਰਸ ਆਪਣੇ ਆਪ ਦੇ ਵਿੱਚ ਮਹੱਤਤਾ ਰੱਖਦੇ ਨੇ ਕਿਉਂਕਿ ਵਪਾਰ ਦਾ ਆਦਾਨ ਪ੍ਰਦਾਨ ਬਾਰਡਰਾਂ ਰਾਹੀਂ ਹੀ ਕੀਤਾ ਜਾਂਦਾ ਹੈ। Well, you know what I'm thinking? We can't be fighting each other. We're trying to fight this COVID. We're trying to fight what's happening with the economy, everyone's mental health. I'm focused on solutions and the finish line, and that's where I'm trying to put all my energy. I mean, yeah, have we all made mistakes? Absolutely. There's no pandemic 101 that we had to refer to, and we're trying to figure things out. Nobody really has all the answers. So our focus here is getting things open, getting everybody healthy, and getting the economy happening again, because in Niagara Falls, it's been devastating. You know, all the border mayors have these regular meetings, virtual meetings with Minister Blair. And we understand that the border is going to open more like a dimmer switch than a light switch. We know it's going to be gradual. We understand that. But what we're asking is, please, show us the benchmarks, show us the targets, where are the metrics. How can we shoot for a target that we don't know where it exists? So our whole objective right now is to find out how we can safely open up the borders, because when this started, the US had a much worse case situation than us, and since then they're doing a much better job in terms of vaccinating, and their per capita case rate is lower than us. So we're saying it's time to have the discussion and let us know where the benchmarks are, how we get there. ਰਿਚਮੰਡ BC ਦੇ ਵੈਨਕੂਵਰ ਇੰਟਰਨੈਸ਼ਨਲ 에ਅਰਪੋਰਟ ਦੇ ਮੁੱਖ ਟਰਮੀਨਲ ਦੇ ਬਾਹਰ ਇੱਕ ਵਿਅਕਤੀ ਨੂੰ ਗੋਲੀ ਮਾਰ ਕੇ ਮਾਰੇ ਜਾਣ ਦੇ ਮਾਮਲੇ ਦੀ ਹੋਮਿਸਾਈਡ ਡਿਟੈਕਟਿਵਜ਼ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਟਵੀਟ ਵਿੱਚ ਇੰਟੀਗ੍ਰੇਟਿਵ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਵੱਲੋਂ ਇਸ ਕਤਲ ਦੀ ਪੁਸ਼ਟੀ ਕੀਤੀ ਗਈ ਹੈ। Good evening, everybody, and thank you all for waiting and thank you for being here. I'm Sergeant Frank Chang of IHIT. We have yet another homicide here in the Lower Mainland. Specifically, we are here standing at YBR, where a few hours ago, 3 o'clock in the afternoon, there was a shooting here in the international departure area, just behind me. The victim, I can tell you, is a 28-year-old man. We know who he is. Okay, we have his name. We're not going to be identifying him, not yet. But what I can tell you is that he was known to police, and we believe that his killing is linked to this ongoing gang conflict that we've seen throughout our region lately. What we need from the public right now are witnesses and dashcam video. So right after the shooting at 3 o'clock, there was an SUV that sped away from this area. We believe had at least two people inside. ਕੋਰੋਨਾ ਤੋਂ ਬਚਾਅ ਲਈ ਕੈਨੇਡਾ ਵਿੱਚ ਵੀ ਵੱਡੇ ਪੱਧਰ ਤੇ ਟੀਕਾਕਰਨ ਜਾਰੀ ਹੈ। ਇਸੇ ਦੌਰਾਨ ਕੈਨੇਡਾ ਵਿੱਚ ਐਸਟ੍ਰਾਜੈਨੇਕਾ ਦੇ ਟੀਕਾਕਰਨ ਮਗਰੋਂ ਇੱਕ ਥ੍ਰੋਮੋਬੋਟਿਕ ਘਟਨਾ ਤੋਂ ਬਾਅਦ ਦੂਜੀ ਮੌਤ ਦੀ ਪੁਸ਼ਟੀ ਹੋਈ ਹੈ। ਅਲਬਰਟਾ ਸੂਬੇ ਦੀ ਮੁੱਖ ਮੈਡੀਕਲ ਅਫਸਰ ਡਾਕਟਰ ਦੀਨਾ ਹਿੰਸਾਓ ਨੇ ਇਹ ਜਾਣਕਾਰੀ ਦਿੱਤੀ ਹੈ। ਇੱਥੇ ਦੱਸ ਦਈਏ ਕਿ ਅਪ੍ਰੈਲ ਵਿੱਚ ਇੱਕ 54 ਸਾਲ ਮਹਿਲਾ ਮਰੀਜ਼ ਦੀ ਐਸਟ੍ਰਾਜੈਨੇਕਾ ਵੈਕਸੀਨ ਲੱਗਣ ਤੋਂ ਬਾਅਦ ਕਿਊਬੈਕ ਸੂਬੇ ਵਿੱਚ
ਸੇਰੇਬਰਲ ਥੋਮੋਬ੍ਰਿਸਿਸ ਨਾਲ ਮੌਤ ਹੋ ਗਈ ਸੀ। ਹਿੰਸ਼ਾਓ ਨੇ ਇਸ ਬਿਆਨ ਵਿੱਚ ਕਿਹਾ ਕਿ ਸਿਹਤ ਦੇ ਮੁੱਖ ਮੈਡੀਕਲ ਅਫਸਰ ਹੋਣ ਦੇ ਨਾਤੇ ਉਹਨਾਂ ਨੂੰ ਇਹ ਦੱਸਦਿਆਂ ਦੁੱਖ ਹੋ ਰਿਹਾ ਕਿ ਐਸਟ੍ਰਾਜੇਨੇਕਾ ਟੀਕਾ ਲਗਵਾਉਣ ਤੋਂ ਬਾਅਦ ਅੱਜ ਰਾਤ ਦੀ ਪ੍ਰੇਰਿਤ ਥੋਮੋਬ੍ਰੈਟਨਿਕ ਨਾਲ 50 ਸਾਲਾ ਮਹਿਲਾ ਮਰੀਜ਼ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਮੁੱਖ ਮੈਡੀਕਲ ਅਫਸਰ ਨੇ ਅੱਗੇ ਕਿਹਾ ਕਿ ਦੁਖਦਾਈ ਮੌਤ ਐਲਬਰਟਾ ਵਿੱਚ ਦਿੱਤੀਆਂ ਗਈਆਂ 2,53,000 ਐਸਟ੍ਰਾਜੇਨੇਕਾ ਜਾਂ ਕੋਵਿਡਸ਼ੀਲਡ ਐਸਟ੍ਰਾਜੇਨੇਕਾ ਖੁਰਾਕਾਂ ਵਿੱਚੋਂ ਸਿਰਫ VITT ਨਾਲ ਸੰਬੰਧਿਤ ਇੱਕੋ ਇੱਕ ਮੌਤ ਹੈ। ਕੈਨੇਡਾ ਦੀ ਰਾਸ਼ਟਰੀ ਸਲਾਹਕਾਰ ਕਮੇਟੀ ਦੀ ਸਿਫਾਰਿਸ਼ ਤੋਂ ਬਾਅਦ ਹੈਲਥ ਕੈਨੇਡਾ ਨੇ 55 ਸਾਲ ਤੋਂ ਘੱਟ ਉਮਰ ਦੇ ਕੈਨੇਡੀਅਨਾਂ ਨੂੰ ਟੀਕਾਕਰਨ ਅਸਥਾਈ ਤੌਰ ਤੇ ਰੋਕ ਦਿੱਤਾ ਸੀ। ਕੋਵਿਡ ਦੇ ਕਹਿਰ ਕਾਰਨ ਲੱਖਾਂ ਲੋਕ ਹੁਣ ਤੱਕ ਆਪਣੀ ਜਾਨ ਗਵਾ ਚੁੱਕੇ ਨੇ ਤੇ ਇਹ ਕਹਿਰ ਦਾ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ। ਮਰਨ ਵਾਲਿਆਂ ਵਿੱਚ ਜ਼ਿਆਦਾ ਗਿਣਤੀ ਉਹਨਾਂ ਲੋਕਾਂ ਦੀ ਹੁੰਦੀ ਹੈ ਜੋ ਕਿ ਹਿੰਮਤ ਹਾਰ ਜਾਂਦੇ ਨੇ। ਇਸ ਬਿਮਾਰੀ ਉੱਤੇ ਜਿੱਤ ਪਾਉਣ ਲਈ ਹੌਸਲਾ ਕਾਫੀ ਜ਼ਰੂਰੀ ਹੈ। ਸਰੀ ਦੀ ਵਸਨੀਕ ਸੈਂਡੀ ਰੋਜ਼ਨ ਵੀ ਕਰੋਨਾ ਨਾਲ ਪੀੜਿਤ ਸੀ, ਪਰ ਕਈ ਦਿੱਕਤਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ ਤੇ ਇਸ ਭਿਆਨਕ ਬਿਮਾਰੀ ਉੱਤੇ ਜਿੱਤ ਹਾਸਲ ਕਰ ਰਹੀ ਹੈ। I'm Sandy Rosine, and I'm just going to tell you a little bit about my experience having COVID. We were at our cabin on Keats Island, and the Sunday I ended up feeling a little fluish. Got home, had booked my COVID test for the next day, and was still kind of feeling a little bit chilled, a little bit feverish. Again, still thinking that I'm not really sure that this could actually be the case, because I don't know how it could have happened. And then early the next morning, we got the text message saying that Sandra R. is positive for COVID. And then over the next couple of days, I kind of started to have a few more symptoms, but I seemed to still be okay to keep doing my day. Day 3, suddenly things just started to turn, and I started feeling like I kind of needed to stay in bed more, like I needed to sleep a bit more, hoping that it would just kind of start to go away. It was a good full week that it was just gradually getting worse, and I was feeling more achy, and I started getting really bad migraines. ਵਰਲਡ ਨਿਊਜ਼ ਦੇ ਇਸ ਬੁਲੇਟਿਨ ਵਿੱਚ ਇਹਨਾਂ ਹੀ ਹੋਰ ਤਾਜ਼ਾ ਖਬਰਾਂ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ TV ਨਾਰਥ ਅਮਰੀਕਾ। ਮੈਨੂੰ ਦਿਓ ਆਗਿਆ, ਧੰਨਵਾਦ।